ਬਸ ਤੁਸੀਂ ਇਹਨੂੰ ਦੇਖਿਓ ਚੱਲੋ ਮੈਂ ਅੱਜ ਬਣਾਉਣਾ ਗਿਆ ਸਾ ਸੁਣ ਜਾਣਾ ਲਾਈਟ ਹੀ ਨਹੀਂ ਗਏ ਤੋਂ ਭੈਣ ਚ ਸੈੱਟ ਪੈਂਦੀ ਯਾਰ ਤੇ ਸ਼ੋਕਰਾਂ ਦਾ ਕੰਮ ਵੀ ਕਰਾਉਣ ਲੱਗੇ ਆ ਵਿੱਚ ਹੀ ਸ਼ੋਕਰ ਲੀਕ ਹੋ ਗਿਆ ਸਾਰੇ ਬਾਕੀ ਦੇਖ ਰਹੇ ਹੁਣ ਭਾਈ ਕੀ ਬਣਾਉਂਦਾ ਭਾਈ ਨੇ ਜ਼ਿੰਮੇਵਾਰੀ ਤਾਂ ਆਪ ਚੱਕੀ ਆ ਓਕੇ ਬਣਾ ਕੇ ਦਊਂਗਾ ਸੇਮ ਟੈਟੂ ਬਣਵਾਇਆ ਆ ਤੁਹਾਨੂੰ ਤਾਂ ਪੂਰੀ ਲੁੱਕ ਹੀ ਚੇਂਜ ਕਰ ਦੀ ਸੀ ਅੰਤੁਸ਼ ਠਾਕੁਰ ਯੋ ਹਾਂ ਆਹਾ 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 हाँ जी सत श्री अकाल जी सारयां नूं किवें सारे उम्मीद करदा सारे वधिया होंगे ते तुहाडा भरा वी एकदम ओके रिपोर्ट है जी ते अज दा जिहड़ा व्लॉग है जी ओह इदां आ कि जिहड़े इस मेरे यूट्यूब चैनल ते जिहड़े ते सब तों ज़्यादा व्यू गए ना जिहड़े व्लॉग ते अज उही चीज़ दुबारा करन लगा आ कि मैं अज तों दो तीन साल पहलां ना मोहाली च एक मोटरसाइकिल लैके आया सी स्पलेंडर ते उहनूं हुण चलाए नूं साल डेढ़ साल हो गया आ पता नहीं कित्थे खड़ा किदां खड़ा किवें खड़ा उह अज उहनूं सारा आपां रीन्यू करवाउणा जुड़े रहो ब्लॉग के तुम दिखा कि गंद च खड़ाया हो तो उधरों भी सोसाइटी आने के फोन आते हैं कि बई नू चक के लै जाओ नहीं तो असं भेज देना आ कि साड़ी सोसाइटी गंद पै रहा बहुत ज्यादा तो आप उतो चक के जल्दी जल्दी चलीए सैट कराइए मोटरसाइकिल तुम नाल रहे हो तुम देख ही चलो अच मोटरसाइकिल ना हों की आ चलो चलिए हाँ मैडम देखो सुती पई है इस टाइम अज थोड़ी रेस्ट है अब तुम कितने नहीं घूमना फिरना अच्छ सारा दिन मेरा आ मैं बहर जाना आ घूम फिर के आऊँगा तो नाले तू जो मैं गाला कड़ती ही कि मोटरसाइकिल चक लिया एवं छड़ाया वारा उन्होंता हो अज मैं मोटरसाइकिल लियाऊँगा ठीक है तैयार करा के तो फिर देखी फिर तू कहेंगी अंकुश वाओ नाइस बाइक ठीक है ओके जलूस नहीं मैं कटा चंगा बंदा चला मेरे नाल मोटरसाइकिल तो बई उसे चकना पैना तो वह की कहें उन्होंने वो करना पैना रोड़ के लैके जाना पैना उ पहला चाबी चक लिए गड्डी इतों ही पैदल ही जाना गड्डी चाबी मोटरसाइकिल की चैक करो चाबी चक ली ओए होए गोल गप्पे खाने उन्होंने उपर ओए होए होए सवेरे सवेरे कि गोल गप्पे खाता है सवेरे सवेरे कौन खाता गोल गप्पे खवाए भैन अपनी चल चल फिर मंजिल बहुत दूर आ तुर के जाना पैना हाले तो अपन उत्थे तक तुर के जाना पैना जिथों सर्विस होनी है घट्टो घट दो ढाई तीन किलोमीटर का तुरना पैना बाहर तक नहीं पेट्रोल पंप जाना पैना उत्थों तेल पुवाना पैना ते रोड के तू ही लेके जाना मैं मगर धक्का लाना ते वीडियो बना के जाना बस नहीं रोड़ना चलाया चलाया तू ही चल बारी बारी रोड़ लांगे मोटरसाइकिल खड़ा अपना काकी इथो वापस मुड़ जा अगे कुत्ते दूजे एरिए कुटणगे चल जा इथो मैं कोई नहीं साथ देना तेरा इन्नी गल की बहुत खुशी आ साडे ना सोसाइटी के जिदा आप इधरों एंटर करते हैं आ गेट तो एंटर करते हैं इधर तो इधरों जो वापस जाना ना अपन ऐ घूम के वापस जाना पैंता दूजा पूरा एरिया एरिए का गेड़ा कढ़ के तो हूँ आपको एको बार ही गया साथ देंगे अपना इदा की कोई चक्कर की गल नहीं मैं क्या बई रोड के लेके जाना तो इधरों ही कढ़ा दौ गेट तो कहते कोई चक्कर नहीं जान जो मर्जी लिया आप मोटरसाइकिल चकना उतो तो तुम दिखाने का हाल की होया पाया आ तो आश की मर ही जाना कुड़ी ही है वा लो जी तो निगाह पैगी अपनी मोटरसाइकिल से तो थोड़ा मोटरसाइकिल दिखा मैं कि बनया पाया मोटरसाइकिल का आ चको परौंठा ये साल डेढ़ साल तो इदा ही खड़ा आ सोसाइटी वाले की मेहरबानी है जिन्होंने संभाल फिर भी रखी है मिट्टी मिट्टी होया पाया बस हूँ कपड़ा देखा किसी मोटरसाइकिल चो कैमी ना कपड़ा मारीे नो रोड के लैके चलीए आ चाबी आज का तुम हाल चेक करो की हों हाय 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 बाबी वाह की आवे ये मैं लगता वह तेल तूल लीक कर गया शोकर का भी जान है ना चल तू मैं कपड़ा लभ के मोटरसाइकिल चो कढ़ ला चाहे मारीे कपड़ा तेन लेके चलीए मित्रो तेल तूले च है नहीं है कपड़ा लिया बस बे ऐदा ही मार दें आप उपर उपरों मार के कपड़ा मिलता दोस्तों बोला क्या पता लो जी कढ लिया मोटरसाइकिल यह मैं पेंचर पुंचर भी लगता मैं लगता हवा घट आ हवा तो अपनी गड्डी च मशीन पई ही भरन वाली पर कोई नहीं तो पहुंच जाना ना की कहते तेल जहा पावे फिर आप हवा भरा आवे उ बाकी सर्विस वाले ने ओके कर ही देना पंपर तेल पो रही है इन लैके जाना ही औखा राह कोई बंदा लभागे
ਜਿਹੜਾ ਲੱਤ ਲੁੱਤ ਲਾ ਦੇਵੇ ਇਹਨੂੰ ਹੈਨਾ ਇਹਨੂੰ ਲੱਤ ਲੁੱਤ ਲੈ ਕੇ ਜਾਣਾ ਪੈਣਾ ਬਈ ਮੈਂ ਤਾਂ ਸੋਚਿਆ ਸੀ ਚੱਲ ਬਾਹਰ ਮੌਸਮ ਵਧੀਆ ਹੈ ਬਾਹਰ ਤਾਂ ਪਸੀਨਾ ਪੈਣ ਲੱਗ ਗਿਆ ਹੁਣੀ ਸਾਲਾ ਹਲੇ ਤਾਂ ਇਹਨੂੰ ਕੱਢਿਆ ਸੁਸਾਇਟੀ 'ਚੋਂ ਪਸੀਨਾ ਪੈਣ ਲੱਗ ਗਿਆ ਗਰਮੀ ਹੋ ਗਈ ਵੀਰ ਗਰਮੀਆਂ ਸ਼ੁਰੂ ਹੋ ਗਈਆਂ ਫਿਰ ਗਰਮੀਆਂ ਹੋ ਗਈਆਂ ਅਤੇ ਦੇਖੋ ਹੁਣ ਇਹਨੂੰ ਲੈ ਕੇ ਜਾਂਦੇ ਹਾਂ ਪਹਿਲਾਂ ਰਾਹ 'ਚ ਪਹਿਲਾਂ ਬੰਦਾ ਲੱਭਦੇ ਹਾਂ ਕੋਈ ਜੇ ਮਿਲ ਗਿਆ ਤਾਂ ਠੀਕ ਹੈ ਨਹੀਂ ਮਿਲਿਆ ਤਾਂ ਆਪ ਹੀ ਤੋਰ ਕੇ ਲੈ ਜਾਵਾਂਗੇ ਕੋਈ ਚੱਕਰ ਨਹੀਂ ਬਸ ਤੁਸੀਂ ਇਹਨੂੰ ਦੇਖਿਓ ਚੱਲੋ ਮੈਂ ਅੱਜ ਬਣਾਉਣਾ ਗਈ ਹਾਂ ਸੋਚਿਆ ਹੋਇਆ ਮੈਨੂੰ ਆਹ ਚੀਜ਼ ਬਣਾਉਣੀ ਆ ਦੇਖਦੇ ਹਾਂ ਹੁਣ ਬੰਦਾ ਵੀ ਲੱਭਣਾ ਪੈਣਾ ਨਾ ਟੇਪਿੰਗ ਟੂਪਿੰਗ ਵਾਲਾ ਜਾਣ ਵੀਡੀਓ ਵੂਡੀਓ ਬਣਾਉਣ ਵਾਸਤੇ ਰੀਲਾਂ ਰੁੱਲਾਂ ਬਣਾਉਣ ਵਾਸਤੇ ਓਕੇ ਕਰਾ ਦੇਣਾ ਮੋਟਰ ਆਪਾਂ ਹੁਣ ਟੇਪਿੰਗ ਕਰਾਵਾਂਗੇ ਖਰੜ ਤੋਂ ਬਹੁਤ ਬੰਦੇ ਹੈਗੇ ਟੇਪ ਟੂਪ ਵਾਲੇ ਜਿੱਦੋਂ ਮੈਂ ਗੱਡੀ ਦਾ ਸਟਿੱਕਰ ਲਵਾਇਆ ਪਿੱਛੇ ਬਹੁਤ ਬੰਦੇ ਆ ਬਸ ਤੈਨੂੰ ਰੋਡ ਹੀ ਚੱਲ ਹੁਣ ਇਹਨੂੰ ਅੱਧੇ ਰਾਹ ਤੂੰ ਰੋਡ ਦੀ ਅੱਧੇ ਰਾਹ ਮੈਂ ਰੋਡ ਦੀ ਚੱਲੀ ਜਾਣ ਦੇ ਆ ਚਲਾ ਚਲਾ ਕੱਢਦੇ ਇੱਧਰੋਂ ਅਤੇ ਗੇਟ ਵਾਲੇ ਬਾਈ ਆਪਣਾ ਪੂਰਾ ਸਾਥ ਦਿੰਦੇ ਆ ਇਹਨਾਂ ਨੇ ਕਿਹਾ ਕੋਈ ਚੱਕਰ ਨਹੀਂ ਕੱਢ ਲਿਓ ਕੱਢਣ ਲੱਗੇ ਆਪਾਂ ਜਾਣਾ ਚੁਕਾਇਓ ਮੜੇ ਆ ਸਾਰੇ ਚਲਾਇਆ ਵੀ ਤੁਸੀਂ ਆ ਸਭ ਤੋਂ ਜ਼ਿਆਦਾ ਜਾਣ ਮੈਂ ਤਾਂ ਚਲਾਇਆ ਨਹੀਂ ਹੈਂ ਮਾਰ ਕੇ ਇੱਕ ਚੜ੍ਹ ਜਾਂਦੇ ਸੀ ਉੱਤੇ ਨੂੰ ਹੁਣ ਸਾਲਾ ਰੋਡ ਨਾ ਪਿਆ ਤੇ ਹੁਣ ਪਤਾ ਲੱਗ ਰਿਹਾ ਉਹ ਨਹੀਂ ਨਹੀਂ ਤੇ ਹੈਗਾ ਤਾਂ ਤੁਹਾਡੇ ਹੱਥ ਸੀ ਚਾਬੀ ਤੁਹਾਡੇ ਹੱਥ ਸੀ ਚਾਬੀ ਤੁਹਾਡੇ ਹੱਥ ਸੀ ਇਹਦੀ ਤੁਸੀਂ ਚਲਾਉਣਾ ਸੀ ਤੁਸੀਂ ਸਾਂਭ ਰੱਖਣੀ ਸੀ ਇਹਦੀ ਮੈਂ ਤਾਂ ਚਲਾਉਂਦਾ ਹੀ ਨਹੀਂ ਸੀ ਤੇ ਹੁਣ ਮੈਂ ਸੈੱਟ ਕਰਾ ਕੇ ਚਲਾਉਣਾ ਇਹ ਹੁਣ ਜਿਹੜਾ ਮਰਜ਼ੀ ਦਪਾਂਛੂ ਪਾਂਛੂ ਛਾਂਛੂ ਜਿਹੜਾ ਮਰਜ਼ੀ ਹੋਵੇ ਹੁਣ ਕੋਈ ਚਾਬੀ ਨਹੀਂ ਸਾਲੀ ਐਵੇਂ ਚੀਜ਼ ਇੰਨੀ ਵਧੀਆ ਲੈ ਕੇ ਲੋਕੀ ਤਰਸਦੇ ਆ ਸਪਲੈਂਡਰ ਨੂੰ ਤੇ ਆਪਾਂ ਸਪਲੈਂਡਰ ਐਂ ਖੜਾਇਆ ਜਿਵੇਂ ਭਾਵੇਂ ਉਹ ਕਬਾੜ ਹੁੰਦਾ ਇਹ ਅੱਜ ਸਾਰਾ ਓਕੇ ਕਰਾਉਣਾ ਤੁਹਾਡੇ ਭਰਾ ਨੇ ਹਵਾ ਵੀ ਘੱਟ ਨਾ ਜੇ ਹਵਾ ਨਾ ਲੱਤ ਲਾ ਕੇ ਬਹਿਣਾ ਵੀ ਤਾਂ ਹਵਾ ਵੀ ਤਾਂ ਘੱਟ ਆ ਟੂਬ ਟਾਪ ਨਾ ਪਾਟ ਜੇ ਇਹਦੀ ਸਾਰੇ ਪੈਸੇ ਲੱਗਣੇ ਟਿਊਬ ਦੇ ਵੀ ਪੈਸੇ ਲਾਵਾਂਗੇ ਅਸੀਂ ਤਾਂ ਬਾਰੀਆਂ ਬੰਨੀਆਂ ਕਿ ਪਹਿਲਾਂ ਤੂੰ ਫਿਰ ਮੈਂ ਹੁਣ ਇਹਦੀ ਵਾਰੀ ਫੇਰ ਤੋਂ ਆ ਤੁਸੀਂ ਪਸੀਨਾ ਚੈੱਕ ਕਰ ਸਕਦੇ ਸਰਦੀਆਂ ਵਾਲਾ ਟਾਈਮ ਆ ਮੈਨੂੰ ਲੱਗਦਾ ਸੀ ਕਿ ਚੱਲ ਸਰਦੀਆਂ ਮੌਸਮ ਠੀਕ ਆ ਰੋੜ ਕੇ ਲੈ ਜਾਵਾਂਗੇ ਪਰ ਇਹ ਤਾਂ ਬੜਾ ਔਖਾ ਕੰਮ ਆ ਰੋੜਿਆ ਕਿੱਥੇ ਹੀ ਜਾਂਦਾ ਪਿਆ ਮੋਟਰਸਾਈਕਲ ਸਲੰਸਰ ਚੈੱਕ ਕਰੋ ਇਹਦਾ ਜਦੋਂ ਉਹਨੂੰ ਮਾਰੀ ਨਾ ਕਿੱਕ ਤੇਲ ਪੂ ਓ ਹਾਂਜੀ ਦਾਦਾ ਕੈਸੇ ਹੋ ਜੈ ਬਾਬਾ ਕੀ ਜੀ ਜੈ ਬਾਬਾ ਮੋਟਰਸਾਈਕਲ ਚਲਾਇਆ ਨਹੀਂ ਤਾਂ ਸਾਲ ਸੇ ਅਬ ਸੈੱਟ ਕਰਵਾਉਣੇ ਜਾ ਰਹਾ ਹੂੰ ਕਾਫੇ ਯੇ ਬਾਹਰ ਹੀ ਮੋੜ ਪੇ ਸਰਵਿਸ ਸਰਵਿਸ ਕਰਾਉਂਗਾ ਬਿਸਕੀ ਓਕੇ ਉੱਪਰ ਧਰ ਲੈ ਓ ਉੱਪਰ ਕਿਆ ਧਰੇਂਗੇ ਕੋਈ ਨਹੀਂ ਪਹੁੰਚ ਜਾਏਗੇ ਅਭੀ ਵਾਰੀ ਵਾਰੀ ਧੱਕਾ ਲਗਾ ਰਹੇ ਹਾਂ ਇਸ ਕੋ ਆ ਜਾਓ ਪਿੱਛੇ ਵੀ ਗਾੜੀ ਆ ਰਹੀ ਹੈ ਹਾਂ ਭਾਬੀ ਜੀ ਕੀ ਗਾੜੀ ਹੈ ਚਲੋ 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 ਆ ਜਾ ਮੇਰਾ ਭਰਾ ਟਾਈਮ ਨਾਲ ਲਾ ਛੇਤੀ ਆ ਸਾਲਿਆ ਇੰਨੀ ਧੁੱਪਾ ਮੇਰੇ ਤਾਂ ਸਿਰ 'ਚ ਖਾਰਸ਼ ਪੈ ਗਈ ਹੱਥ ਚੈੱਕ ਕਰੋ ਹੱਥ ਕੀ ਹਾਲ ਹੋ ਗਿਆ ਹੱਥਾਂ ਦਾ ਕੋਈ ਚੱਕਰ ਨਹੀਂ ਆਹ ਤੇਲ ਤੂਲ ਮੈਨੂੰ ਲੱਗਦਾ ਲੀਕ ਕਰ ਗਿਆ ਇਹਦਾ ਬਾਕੀ ਕੋਈ ਨਾ ਹੁਣ ਇਹਦਾ ਉੱਥੇ ਜਦੋਂ ਪਹੁੰਚਾਂਗੇ ਤਾਂ ਹੀ ਪਤਾ ਲੱਗੂ ਕੀ ਪ੍ਰੋਬਲਮ ਆ ਇਹਨੂੰ ਹੈਨਾ ਅਤੇ ਚਲੋ ਮਿਲਦੇ ਹਾਂ ਭਈਆ ਜੀ ਮੋਟਰਸਾਈਕਲ ਕੀ ਚਾਬੀ ਦੇਣਾ ਇੱਕ ਮਿੰਟ ਮੋੜ ਤੱਕ ਹੀ ਜਾਣਾ ਆਹ ਚੱਕੋ ਇਹਨੂੰ ਮੜਾ ਜਿਹਾ ਲਓ ਜੀ ਮੋਟਰਸਾਈਕਲ ਮਿਲ ਗਿਆ ਆਪਾਂ ਨੂੰ ਤਾਂ ਰੋਡ ਕੇ ਲਿਆਇਆ ਘਰ ਤੱਕ ਜੇ ਮੋਟਰਸਾਈਕਲ ਮਿਲਿਆ ਵੀ ਤਾਂ ਦੇਖ ਲਓ ਕਿੰਨਾ ਵਧੀਆ ਦੇਤਾ ਦੇ ਲਾ ਸਾਰੇ ਰਾਹ ਮੋਟਰਸਾਈਕਲ ਲੱਭਦਾ ਆਇਆ ਮੈਂ ਵੀ ਮਿੱਤਰੋ ਅਤੇ ਰਾਹ 'ਚ ਪੂਰਾ ਮੋਟਰਸਾਈਕਲ ਲੱਭਦੇ ਲੱਭਦੇ ਆਪਾਂ ਨੂੰ ਜਿਹਤੋਂ ਵਾਲ ਕਟਾਈ ਦੇ ਉਹਨੇ ਮੋਟਰਸਾਈਕਲ ਦਿੱਤਾ ਆ ਅਤੇ ਮੋਟਰਸਾਈਕਲ ਵੀ ਓਕੇ ਹੁਣ ਇਹਨਾਂ ਲੱਤ ਲਓ ਉਹਨਾਂ 'ਤੇ ਭੱਜਾ ਜਾਊ ਚੈੱਕ ਕਰਿਓ ਹੁਣ ਟੋਚ ਨੇ ਪੈਂਦਾ ਲਾਵਾਂ ਲੱਤ ਕੈਮਰਾ ਬੰਦ ਕਰਨਾ ਪੈਣਾ ਬਾਬਿਓ ਅਤੇ ਬਾਕੀ ਉੱਥੇ ਜਾ ਕੇ ਕੈਮਰਾ ਖੋਲਾਂਗੇ ਚਲੀਏ ਚਲੋ ਗੱਡੀ ਆਉਂਦੀ ਕਰ ਦੋ
ਧੱਕਾ ਲਾਉਂਦੇ ਲਾਉਂਦੇ ਸਾਹ ਚੜ ਗਿਆ ਤੇ ਕਹਿੰਦੇ ਐਨਰਜੀ ਡਰਿੰਕ ਜ਼ਰੂਰੀ ਆ ਹੈ ਤੇ ਅੱਧੇ ਰਾਹ 'ਚ ਆ ਕੇ ਸਾਹਮਣੇ ਪੰਪ ਆ ਤੇ ਤੋਂ ਪੀ ਕੇ ਐਨਰਜੀ ਡਰਿੰਕ ਤੇਲ ਤੂਲ ਪਵਾਈਏ ਤੇ ਹਵਾ ਹੁਵਾ ਭਰਾਈਏ ਫਿਰ ਚੱਲੀਏ ਕਿਉਂ ਵੀ ਤੇ ਲੱਗ ਗਈ ਆਪਣੇ ਉਹ ਆ ਸਰਵਿਸ ਵਾਲਾ ਇਹਨੂੰ ਸਰਵਿਸ ਸੁਰਵਿਸ ਨੂੰ ਦਈਏ ਤੇ ਤੋਂ ਗਾਂ ਅੱਗੇ ਜਾ ਕੇ ਕਿਤੇ ਫਿਰ ਟੇਪਿੰਗ ਟੂਪਿੰਗ ਵਾਲਾ ਬੰਦਾ ਫਿਰ ਉਹਨੂੰ ਮਿਲਾਂਗੇ ਪਹਿਲਾਂ ਇੱਕ ਵਾਰ ਤਾਂ ਐਨਰਜੀ ਡਰਿੰਕ ਪੀਏ ਫਾਈਨਲੀ ਦੋਸਤੋ ਕਈ ਤਰੀਕੇ ਆਪਾਂ ਪਹੁੰਚ ਗਏ ਪੰਪ ਦੇ ਅਤੇ ਪੰਪ ਦੇ ਉੱਥੇ ਵੀਡੀਓ ਬਣਾਉਣੀ ਅਲਾਊਡ ਨਹੀਂ ਹੈਗੀ ਤਾਂ ਕਰਕੇ ਦੂਰੋਂ ਬਣਾਉਣ ਲੱਗਾ ਤੇ ਤਾਂ ਤੇਲ ਪਵਾ ਲਈਏ ਤੇਲ ਪਵਾ ਕੇ ਉੱਥੋਂ ਹਵਾ ਭਰਾ ਲਈਏ ਹਵਾ ਭਰਾ ਕੇ ਆਪਾਂ ਵਾਪਸ ਸਰਵਿਸ ਵਾਲੇ ਕੋਲ ਜਾਵਾਂਗੇ ਤੈਨੂੰ ਪੁੱਛਾਂਗੇ ਇਹਦਾ ਕੀ ਹਿਸਾਬ ਕਿਤਾਬ ਆ ਕਿੰਨੇ ਮਹੀਨੇ ਹੋ ਗਏ ਬੰਦ ਪਏ ਨੂੰ ਕਿੰਨੇ ਮਹੀਨੇ ਹੋ ਗਏ ਬੰਦ ਪਏ ਨੂੰ ਜਾਣ ਕਿੰਨਾ ਕੁ ਟਾਈਮ ਲੱਗਣਾ ਸਰ ਆਹੀ ਆ ਬਸ ਜਾਣ ਓਇਲ ਆ ਕਿਹੜਾ ਆ ਵਧੀਆ ਵਾਲਾ ਕਿਹੜਾ ਆ ਵਧੀਆ ਹੀ ਹੈ ਯਾਰ ਕੈਸਟਰੋਲ ਦਾ ਵਧੀਆ ਨਹੀਂ ਹੁੰਦਾ ਕੈਸਟਰੋਲ ਦਾ ਤੇ ਬੜੇ ਹੀ ਹੈ ਘੰਟੇ ਬਾਅਦ ਸ਼ੋਕਰ ਦਾ ਮਤਲਬ ਠੀਕ ਹੀ ਆ ਉਹਦਾ ਸਰਵਿਸ ਵਾਲਾ ਕਹਿੰਦਾ 10-15 ਮਿੰਟ ਰੁਕਿਓ ਜਾਨੂੰ ਇੱਕ ਮੋਟਰਸਾਈਕਲ ਦੀ ਸਰਵਿਸ ਕਰਦਾ ਪਿਆ ਉਹ ਹੋ ਜਾਂਦੀ ਆ ਜਦ ਤੱਕ ਆਪਾਂ ਫਿਰ ਮੈਂ ਕਿਹਾ ਕੁਛ ਖਾ ਲਈਏ ਭੁੱਖ ਲੱਗੀ ਆ ਨਾਨ ਖਾਈਏ ਨਾਨ ਉਹਨਾਂ ਬੰਦਾ ਖੜਾ ਤੂੰ ਖਾਣੇ ਮੇਰੇ ਭਰਾ ਖਾਣੀ 2000 ਨਾਨ ਤੇਰਾ ਢਿੱਡ ਦੇਖ ਕੇ ਤਾਂ ਲੱਗਦਾ ਤੂੰ ਖਾ ਲੈਣੇ ਆ ਮੈਂ ਕਿੱਥੇ ਖਾਣੇ ਆ ਨਹੀਂ ਖਾਣਾ ਪਰਾਂਠੇ ਖਾਧੇ ਆ ਉਹ ਤੁਹਾਡੀ ਭੈਣ ਤੇ ਆਪਾਂ ਨਾਨ ਖਾਈਏ ਤੁਰ ਕੇ ਜਾ ਰਹੇ ਹਾਂ ਸਾਹਮਣੇ ਨਾਨ ਵਾਲਾ ਆ ਅਤੇ ਉਹ ਤੋਂ ਬਾਅਦ ਆਪਾਂ ਬਹਿ ਕੇ ਸਰਵਿਸ ਆਪਣੇ ਹੱਥੀਂ ਕਰਾਉਣੀ ਆ ਉਦੋਂ ਹੁਣ ਬੰਦੇ ਦੀ ਜਦੋਂ ਕਿਸਮਤ ਮਾੜੀ ਹੋਵੇ ਅਗਲੇ ਕਹਿੰਦੇ ਸਭ ਕੁਛ ਖਾਲੀ ਹੋ ਗਿਆ ਕੁਛ ਨਹੀਂ ਮਿਲਣਾ ਇੱਥੇ ਅਤੇ ਕੁਲਚਾ ਖਾਣ 'ਤੇ ਦਿਲ ਨਹੀਂ ਹੈਗਾ ਬੰਦੇ ਦਾ ਕੁਲਚਾ ਖਾ ਲੈਂਦਾ ਨਾਨ ਵਾਲਾ ਜਾਇਆ ਨਹੀਂ ਚਾਵਲਾਂ ਵਾਲੇ ਅੰਕਲ ਕਹਿੰਦੇ ਮੁੱਕ ਗਿਆ ਕੀ ਕਰੀ ਹੁਣ ਤਾਂ ਕਿਤੇ ਤੁਰ ਕੇ ਜਾਇਆ ਵੀ ਨਹੀਂ ਜਾਣਾ ਭਾਅ ਜੀ ਮੋਟਰਸਾਈਕਲ ਜਿਹਨੇ ਦੇ ਤਾ ਇੱਕ ਵਾਰ ਪਹਿਲਾਂ ਦੇ ਤਾ ਕਿੱਥੇ ਜਾਇਆ ਤੁਰ ਕੇ ਕੀ ਕੀਤਾ ਜਾਵੇ ਭਾਈ ਸਾਹਮਣੇ ਖਾ ਲਓ ਕੰਮ ਹੋਣ ਲੱਗਾ ਇਹਦਾ ਸ਼ੁਰੂ ਤੇ ਸਟਾਰਟ ਸਟੂਟ ਕਰਕੇ ਦੇਖ ਲਓ ਬਾਬਾ ਜੀ ਹੁੰਦਾ ਜਾਂ ਨਹੀਂ ਹੁੰਦਾ ਤੇਲ ਤਾਂ ਹੁਣੀ ਪਵਾ ਕੇ ਆਇਆ ਬਾਬੇ ਦਾ ਨਾਲ ਸਟਾਰਟ ਹੋ ਹੀ ਜਾਵੇ ਹੋ ਜਾਣਾ ਠੰਡ 'ਚ ਖੜਾ ਹੀ ਨਾ 3-4 ਮਹੀਨੇ ਉਹ ਵੀ ਪਲੱਗ ਪਲੁੱਗ ਦੇਖ ਲਈ ਨਵਾਂ ਪੈਣਾ ਨਵਾਂ ਪਾ ਦੀ ਕੋਈ ਚੱਕਰ ਨਹੀਂ ਇਹ ਦੇਖੋ ਹੁਣ ਸਟਾਰਟ ਹੁੰਦਾ ਕਿ ਨਹੀਂ ਕਿੱਕ ਤਾਂ ਬਾਈ ਮਾਰਨ ਲੱਗਾ ਆ ਆਈ ਆਵਾਜ਼ ਤਾਂ ਚਾਬੀ ਕਿੱਥੇ ਆ ਜੀ ਚਾਬੀ ਆ ਬਾਈ ਕੋਲ ਆ ਤੁਹਾਡੇ ਕੋਲ ਪਰ ਰੱਬ ਕਰੇ ਸਟਾਰਟ ਹੋ ਜਾਵੇ ਬਸ ਉਹ ਤੋਂ ਬਾਅਦ ਤਾਂ ਫਿਰ ਸਰਵਿਸ ਦਾ ਹੀ ਕੰਮ ਆ ਤੇ ਘੁਮਾਉਣਾ ਆ ਤੇ ਟੇਪ ਟੂਪ ਕਰਾਉਣਾ ਆ ਬਸ ਓਕੇ ਹੋਣਾ ਫਿਰ ਇੱਧਰ ਕੀ ਇਹਦੀ ਬੈਟਰੀ ਆ ਇੱਧਰ ਹੋਰ ਉਸਤਾਦ ਜੀ ਬੈਟਰੀ ਆ ਇੱਧਰ ਫਿਲਟਰ ਆ ਚੱਕੋ ਪਰੌਂਠਾ ਕੀ ਬਣੂਗਾ ਇਹਦਾ ਨਵਾਂ ਪਊਗਾ ਨਵਾਂ ਪਾ ਦੇਵੇ ਕੋਈ ਚੱਕਰ ਨਹੀਂ ਹੁਣ ਕਰਾਉਣ ਲੱਗਿਆ ਤਾਂ ਇੱਕ ਵਾਰ ਨਵਾਂ ਕਰ ਦਈਏ ਮੁੜ ਕੇ ਫੇਰ ਨਹੀਂ ਨਹੀਂ ਹੁਣ ਗਰਮੀਆਂ ਦੇ ਇੱਥੇ ਹੀ ਗਾਉਣੀ ਆ ਜਿਮ ਲੱਗਣਾ ਇੱਥੇ ਹੀ ਜਾਣਾ ਜਗਾੜ ਆਪਾਂ ਸਾਰੇ ਕੀਤੇ ਆ ਤੇਲ ਵਾਲੇ ਨੂੰ ਵੀ ਲੋਕ ਲਾ ਕੇ ਰੱਖਿਆ ਉਹ ਖੋਲੇ ਨਾ ਸਹੀ ਗੱਲ ਨਾ ਬਾਈ ਲੋਕ ਲਾਉਣਾ ਚਾਹੀਦਾ ਮੋਹਾਲੀ ਸ਼ਹਿਰ ਚ ਕੀ ਪਤਾ ਹੁੰਦਾ ਇੱਥੇ ਮੋਟਰਸਾਈਕਲ ਗਏ ਪੈਂਦੇ ਆ ਹੋਰ ਹੋਰ
ਲਓ ਜੀ ਤੇਲ ਪਾਇਆ ਤੇ ਤੇਲ ਹੁਣੀ ਨਿਕਲਣ ਲੱਗਾ ਹੈ ਤੇ ਆਪਣੇ ਤੇਲ ਨਾਲ ਹੀ ਸਫਾਈ ਹੋਣੀ ਹੈ ਇਹਦੀ ਸਾਰੀ ਲਓ ਜੀ ਮਤਰੋ ਤੇ ਫਿਲਟਰ ਦੀ ਸਫਾਈ ਹੋਣ ਲੱਗੀ ਹੈ ਇਹਦੇ ਜਿੱਥੇ ਫਿਲਟਰ ਫਿੱਟ ਕਰਦੇ ਆ ਉਹ ਸਾਫ ਕਰਨ ਲੱਗੇ ਬਾਲੀ ਮਿੱਟੀ ਨਿਕਲੀ ਇਹਦੇ ਚੋਂ ਫਿਲਟਰ ਚੋਂ ਤੇ ਹੁਣ ਜੇ ਕਾਫੀ ਦਿਨਾਂ ਦਾ ਖੜਾ ਹੈ ਤੇ ਮਿੱਟੀ ਤਾਂ ਨਿਕਲ ਨਹੀਂ ਸੀਗੀ ਤੇ ਹੁਣ ਦੇਖੋ ਹੁਣ ਲਾ ਰਹੇ ਜਗਾੜ ਤੇ ਅੱਜ ਓਕੇ ਹੋ ਜਾਣਾ ਆ ਕੰਮ ਪੂਰਾ ਕੀ ਹੋਇਆ ਹੁਣ ਅੱਛਾ ਸਟੈਂਡ ਲਾਉਣ ਲੱਗੇ ਉੱਤੇ ਰੱਖ ਕੇ ਫੱਟੇ ਦੇ ਆ ਚੈਕੋ ਪਰੌਂਠਾ ਹੋਰਨ ਹੋਰਨ ਹੋ ਜਾਣਗੇ ਨਾ ਇਹਦੇ ਸੈੱਟ ਪੂਰੇ ਬੈਟਰੀ ਦੇਖ ਲਾ ਇੱਕ ਵਾਰ ਚੈੱਕ ਕਰ ਲਾ ਜੇ ਬੈਟਰੀ ਡਾਊਨ ਆ ਤੇ ਫਿਰ ਲਾ ਲਾ ਚਾਰਜ ਹਾਂ ਲਾ ਦੇ ਬੈਟਰੀ ਚਾਰਜ ਲਾ ਦੇ ਓਕੇ ਚਾਹੀਦਾ ਆਪਾਂ ਨੂੰ ਅੱਜ ਇਹ ਤੇ ਆਦੀਆਂ ਤਾਰਾਂ ਤੂਰਾਂ ਜੋੜਨੀ ਹੋਰਨ ਦੀਆਂ ਹੋਰਨ ਆਪਾਂ ਨੂੰ ਚਾਲੂ ਚਾਹੀਦੇ ਦੋਨੋਂ ਜੋ ਤੇਰਾ ਦਿਲ ਕਰਦਾ ਉਹ ਕਰੀ ਚੱਲ ਬੈਟਰੀ ਕਿੰਨੇ ਕੁ ਘੰਟੇ ਚਾਰਜ ਹੋ ਜਾਂਦੀ ਆ ਜਦੋਂ ਤੱਕ ਸਰਵਿਸ ਹੋ ਗਈ ਹੈ ਬੈਟਰੀ ਤਾਂ ਵੱਡੀ ਆ ਇਹਦੀ ਬਸ ਠੀਕ ਆ ਫਿਰ ਲਓ ਜੀ ਤੇ ਬੈਟਰੀ ਹੋਣ ਲੱਗੀ ਚਾਰਜ ਤੇ ਬਾਈ ਹੁਣੀ ਸਰਵਿਸ ਜਿੰਨੀ ਵਾਰ ਵੀ ਕਰਾਈ ਬਾਈ ਉਹਨਾਂ ਤੋਂ ਕਰਾਈ ਆਪਾਂ ਜਿੰਨੀ ਵਾਰ ਵੀ ਕਰਾਈ ਸਰਵਿਸ ਤੇ ਓਕੇ ਰਿਪੋਰਟ ਸਰਵਿਸ ਕਰਾਉਂਦੇ ਆ ਤੇ ਮੋਟਰਸਾਈਕਲ ਵਾਲੇ ਹੁੰਦੇ ਇਹਨਾਂ ਕੋਲ ਸਰਵਿਸ ਸਰਵਿਸ ਨੂੰ ਤੁਸੀਂ ਵੀ ਸਰਵਿਸ ਸਰਵਿਸ ਕਰਾਓ ਇਹਨਾਂ ਤੋਂ ਆ ਕੇ ਮੋਟਰਸਾਈਕਲ ਦੀ ਤੇ ਇੱਧਰ ਇੱਕ ਬੰਦਾ ਲੱਗਾ ਆਪਣਾ ਤੇ ਬਾਅਦ 'ਚ ਦੋਨਾਂ ਨੇ ਲੱਗ ਜਾਣਾ ਤੇ ਕੰਮ ਛੇਤੀ ਛੇਤੀ ਨਿਬੇੜ ਦੇਣਾ ਆ ਪੈਂਚਰ ਪੁੰਚਰ ਵੀ ਲਾ ਦਿੰਦੇ ਮੋਟਰਸਾਈਕਲ ਨੂੰ ਚੈੱਕ ਕਰ ਲਿਓ ਪੈਂਚਰ ਹੈਗਾ ਕਿ ਨਹੀਂ ਪਤਾ ਨਹੀਂ ਮੈਨੂੰ ਤਾਂ ਹਵਾ ਤਾਂ ਹੈ ਨਹੀਂ ਲਓ ਵੀ ਮਿੱਤਰੋ ਦੇ ਸ਼ੋਕਰਾਂ ਦਾ ਕੰਮ ਵੀ ਕਰਾਉਣ ਲੱਗਿਆਂ ਵਿੱਚ ਹੀ ਸ਼ੋਕਰ ਲੀਕ ਹੋ ਗਿਆ ਸਾਰੇ ਬਾਈਕਾਂ ਦਾ ਭਰਨੇ ਪੈਣੇ ਆ ਅਤੇ ਹੁਣ ਜੇ ਕਰਾਉਣ ਲੱਗਿਆਂ ਤਾਂ ਕੰਮ ਮੈਂ ਕਿਹਾ ਸ਼ੋਕਰਾਂ ਦਾ ਵੀ ਕਰਾ ਲਈਏ ਟਾਇਰ ਤਾਂ ਅੱਗੇ ਵਾਲਾ ਵੀ ਘਾਸੀ ਗਿਆ ਸਾਰਾ ਸੁਣ ਜਾਣਾ ਲਾਈਟ ਹੀ ਨਹੀਂ ਕਿਸੇ ਤੋਂ ਭੈਣ ਤੋਂ ਸੈੱਟ ਪੈਂਦੀ ਯਾਰ ਚੱਕਰ ਕੀ ਆ ਇਹ ਨਿਕਲ ਜਾਂਦੀ ਲਾਈਟ ਬਾਹਰ ਆਪ ਨੂੰ ਹਾਂ ਨਿਕਲ ਜਾਂਦੀ ਆ ਨਿਕਲਦੀ ਆ ਨਾ ਨਿਕਲਦੀ ਤਾਂ ਹੈ ਮੈਂ ਆਪਾਂ ਠੀਕ ਕਰਾਈ ਸੀ ਲਾਈਟ ਅੱਛਾ ਠੀਕ ਆ ਠੀਕ ਆ ਠੀਕ ਆ ਉਹ ਜਾਵਾਂਗੇ ਉਹ ਬੰਦੇ ਕੋਲ ਫਿਰ ਦੇਖਾਂਗੇ ਜਾ ਕੇ ਕੀ ਕਹਿੰਦਾ ਚੱਕੋ ਬਾਬਾ ਰਾਡ ਕੱਢ ਲਈ ਅਗਲਿਆਂ ਨੇ ਸ਼ੁਕਰ ਦੀ ਦੂਜੀ ਵੀ ਕੱਢ ਲਈ ਏਦਾਂ ਹੀ ਘੁਮਾਈਏ ਬਿਨਾਂ ਸ਼ੋਕਰਾਂ ਤੋਂ ਲਓ ਚੱਕੋ ਇੰਜਣ ਕੱਢਦਾ ਇੰਜਣ ਹੋਏ ਲੈਦਾ ਸਾਰਾ ਅਤੇ ਕੈਸਟਰੋਲ ਵਾਲਾ ਹੀ ਪਈ ਜਾਣ ਇਹਨੂੰ ਠੀਕ ਹੈ ਮੇਰਾ ਭਰਾ ਹਾਂ ਇਹਦੇ 'ਚ ਪੈਂਦਾ ਕੀ ਕਿਹੜਾ ਤੇਲ ਪੈਂਦਾ ਇਹ 'ਚ ਸ਼ੋਕਰ ਓਇਲ ਕਿੰਨਾ ਕੁ ਟਾਈਮ ਲੱਗ ਜਾਣਾ ਆਪਾਂ ਨੂੰ ਆ ਸਾਰੇ ਮੋਟਰਸਾਈਕਲ ਨੂੰ ਘੰਟਾ ਲੱਗ ਜਾਏਗਾ ਬਸ ਠੀਕ ਆ ਫਿਰ ਤਾਂ ਤੋ ਚਾਹ ਟਾਈਮ ਹੋ ਗਿਆ ਅਤੇ ਚਾਹ ਆ ਗਈ ਬਾਈ ਉਹਨਾਂ ਨੇ ਸਾਨੂੰ ਚਾਹ ਪਿਲਾ ਦਿੱਤੀ ਹੈ ਜੀ ਅਤੇ ਹਲੇ ਕਹਿੰਦੇ ਘੰਟਾ ਕੁ ਲੱਗ ਜਾਣਾ ਆ ਪਰ ਕੋਈ ਚੱਕਰ ਨਹੀਂ ਸ਼ੋਕਰਾਂ ਦੁਆਲੇ ਹੋਏ ਆ ਬਿਸਕੁਟ ਵੀ ਬਾਈ ਹੁਣੀ ਲਿਆਏ ਬਾਬਾ ਜਾਂ ਤੁਸੀਂ ਖਾਓ ਬਿਸਕੁਟ ਨਹੀਂ ਖਾਣੇ ਬਿਸਕੁਟ ਖਾਣਾ ਮੈਂ ਵੀ ਨਹੀਂ ਖਾਣਾ ਜਾਂ ਤੁਸੀਂ ਖਾਓ ਅਤੇ ਸੇਵਾ ਪਾਣੀ ਵੀ ਪੂਰੀ ਹੋ ਰਹੀ ਆਪਣੀ ਇੱਥੇ ਬੈਠੇ ਨੇ ਬਾਕੀ ਘੰਟਾ ਤਾਂ ਆਪਣਾ ਇੱਦਾਂ ਹੀ ਭਾਰ ਹੋਣਾ ਜੀ ਹੁਣ ਬਹਿ ਕੇ ਟਾਈਮ ਪਾਸ ਕਰ ਰਹੇ ਹਾਂ ਬਸ ਸ਼ੋਕਰਾਂ ਦਾ ਕੰਮ ਚੱਲੀ ਜਾਂਦਾ ਅਤੇ ਜਦੋਂ ਹੋ ਗਿਆ ਫਿਰ ਆਪਾਂ ਨਵਾ ਕੇ ਲਿਆਵਾਂਗੇ ਇਹਨੂੰ ਅਤੇ ਟੇਪ ਕਰਾ ਕੇ ਲਿਆਵਾਂਗੇ ਤੋ ਵੀ ਮਿੱਤਰੋ ਅਤੇ ਯਾਰ ਮਿੱਤਰ ਆਪਣੇ ਨੇ ਕੰਮ ਕਰਤਾ ਇਹਦਾ ਡਨ ਬਾਈ ਨੇ ਅਤੇ ਹੈ ਸ਼ੋਕਰਾਂ ਦਾ ਕੰਮ ਹੋ ਗਿਆ ਸ਼ੋਕਰ ਭਰਦੇ ਆ ਹੁਣ ਬਾਈ ਕਹਿੰਦਾ ਕਿ ਪਿਛਲਾ ਚੈਨ ਕਵਰ ਜਿਹੜਾ ਸਾਰਾ ਚੈਨ ਸੈੱਟ ਆ ਜਿਹੜਾ ਨਵਾਂ ਪੈਣਾ ਆ ਉਹ ਵੀ ਲਾਉਣਾ ਪੈਣਾ ਅਤੇ ਜੰਗ ਲੱਗ ਗਿਆ ਉਹਨੂੰ ਅਤੇ ਹੁਣ ਪਿਛਲਾ ਟਾਇਰ ਖੋਲ੍ਹ ਕੇ ਚੈਨ ਸੈੱਟ ਪਾਉਂਗੇ ਨਵਾਂ ਅਤੇ ਉਹ ਵੀ ਪਵਾ ਲੈਂਦੇ ਆਪਾਂ ਅਤੇ ਉਹ ਤੋਂ ਬਾਅਦ ਬੈਟਰੀ ਚਾਰਜ ਲਾਈ ਆ ਹੋਰਨ ਹੋਰਨ ਚਲਾ ਕੇ ਦੇਖਾਂਗੇ ਕੀ ਬਣਦਾ ਕੀ ਨਹੀਂ
ਉਹ ਤੋਂ ਬਾਅਦ ਫਿਰ ਜਾਵਾਂਗੇ ਮੋਟਰਸਾਈਕਲ ਧਵਾਣ ਧਵਾ ਧਵੂ ਕੇ ਟੇਪ ਟੂਪ ਕਰਾਵਾਂਗੇ ਇਹਨੂੰ ਆਪਣੀ ਤੇਰੇ ਵੀ ਟੇਪ ਕਰਾ ਦੇਵਾਂ ਇੱਕ ਅੱਧੀ ਹੈ ਲੋੜ ਨਹੀਂ ਤੇਰੇ ਠੀਕ ਆ ਜਾਨ ਉਹ ਜੀ ਤੇ ਨਵਾਂ ਚੈਨ ਸੈੱਟ ਪੈਂਦਾ ਹੋਇਆ ਅਤੇ ਪੁਰਾਣਾ ਵਾਲਾ ਕਿੱਥੇ ਆ ਦਿਖਾਈਆਂ ਥੱਲੇ ਪਿਆ ਜੰਗ ਲੱਗਿਆ ਦਿਖਾਈ ਮੜਾ ਆ ਕਹਿੰਦੇ ਤਾਂ ਜਮਾਂ ਖੱਸੀ ਹੋ ਗਿਆ ਸੀ ਹੈਂ ਜੰਗ ਲੱਗ ਗਿਆ ਜੀ ਅਤੇ ਮੀਂਹ ਦੇ ਵਿੱਚ ਜਦੋਂ ਮੋਟਰਸਾਈਕਲ ਇੱਦਾਂ ਹੀ ਖੜ੍ਹਾ ਰਹਿਣਾ ਜੰਗ ਤਾਂ ਫਿਰ ਲੱਗਣਾ ਹੀ ਆ ਹਾਂ ਦੰਦੇ ਜੇ ਘੱਸ ਗਏ ਟੁੱਟ ਜੇ ਗਏ ਦੰਦੇ ਜੇ ਹਾਂ ਚਲੋ ਕੋਈ ਚੱਕਰ ਨਹੀਂ ਹੁਣ ਨਵਾਂ ਪੈ ਗਿਆ ਤੇ ਕੋਈ ਚੱਕਰ ਨਹੀਂ ਹੋਰ ਹੁਣ ਇਹੀ ਚਲਾਉਣਾ ਪੂਰੀਆਂ ਗਰਮੀਆਂ ਗੱਡੀ ਖੜਾ ਲੈਣੀ ਹੁਣ ਆਪਾਂ ਹਾਂ ਸਾਰਾ ਮੋਟਰਸਾਈਕਲ ਹੀ ਇੱਕ ਆਪਾਂ ਇੱਥੇ ਰੀਲ ਵੀ ਪਾਉਣੀ ਆ ਉਹ ਕਿਹੜਾ ਗਾਣਾ ਚੱਲਦਾ ਪਿਆ ਇੱਕ ਉਹ ਯਾਰ ਏਦਾਂ ਪਾਈ ਗੇਮ ਏਦਾਂ ਬਦਲੀ ਲੁੱਕ ਕੀ ਆ ਏਦਾਂ ਲੁੱਕ ਬਦਲੀ ਆ ਏਦਾਂ ਭਾਈ ਗੇਮ ਜੀ ਇਹਦੀ ਬਣਾ ਦੇਣੀ ਦੇਖੀ ਏਦਾਂ ਲੁੱਕ ਬਦਲੀ ਆ ਏਦਾਂ ਭਾਈ ਗੇਮ ਜੀ ਨਵੀਂ ਚੈਨ ਕਿਆ ਬਾਤ ਆ ਇਹ ਬਣੂ ਬਾਬਾ ਜੀ ਹੁਣ ਬਜ਼ੁਰਗ ਤੋਂ ਜਵਾਨ ਹੈ ਨਾ ਬੁੱਢਾ ਹੋ ਗਿਆ ਸੀ ਬਾਹਲੀ ਇਹਨੂੰ ਹੋ ਵੀ 6-7 ਸਾਲ ਗਏ ਮੋਟਰਸਾਈਕਲ ਇਹਨੂੰ 2014 ਸਾਲ ਦਾ ਆ 10 ਸਾਲ ਹੋ ਗਏ ਇਹਨੂੰ ਮੋਟਰਸਾਈਕਲ ਨੂੰ ਅਤੇ ਹਾਲੇ ਵੀ ਡਿਮਾਂਡ ਬਹੁਤ ਆ ਇਹਦੀ ਸਪਲੈਂਡਰ ਦੀ ਅਤੇ ਮੈਂ ਕਿਹਾ ਹੁਣ ਓਕੇ ਕਰਾ ਦਈਏ ਇੱਕ ਵਾਰ ਇਹ ਹੈ ਪੈਸੇ ਪੂਸੇ ਲਾ ਕੇ ਵਧੀਆ ਵੇਚਦੀ ਇਹਨੂੰ 5-7 ਲੱਖ ਰੁਪਏ ਦਾ ਚੱਕਰ ਪੈ ਗਿਆ ਬਾਬਾ ਜੀ ਚੱਕਰ ਪੈ ਗਿਆ ਬੈਟਰੀ ਰੱਖਤੀ ਆ ਅਤੇ ਉਹ ਕਹਿੰਦੇ ਖਰਾਬ ਹੋ ਗਈ ਇਹਦੀ ਅਤੇ ਇਹਨਾਂ ਕੋਲ ਹੈ ਨਹੀਂ ਲੱਭਣ ਲੱਗੇ ਹੋਏ ਆ ਅਤੇ ਲੱਭ ਗਈ ਤਾਂ ਵਧੀਆ ਆ ਫਿਰ ਹੋਰਨ ਹੋਰਨ ਚੱਲ ਪਣਗੇ ਇਹੀ ਤਾਂ ਮੇਨ ਆ ਆਪਾਂ ਨੂੰ ਪਾ ਦਿਓ ਬਸ ਵੇ ਓਕੇ ਆ ਖਰਾ ਕੇ ਆਇਆ ਤਾਂ ਮੋਟਰਸਾਈਕਲ ਦੀ ਇਹ ਤਾਂ ਜ਼ਰੂਰੀ ਆ ਪੋਂਛ ਤਾਂ ਲਾ ਦੇ ਨਾਲੇ ਬਾਬਾ ਪਿੱਛੇ ਉਹ ਨਹੀਂ ਨਹੀਂ ਟੇਪ ਕਰਾਉਣਾ ਹੁਣ ਮੈਂ ਜਾ ਕੇ ਆਹੋ ਪੋਂਛ ਤਾਂ ਲਾ ਉਹਦੀ ਅਤੇ ਉਹ ਚੀਜ਼ ਆ ਜਿਹੜੀ ਹਰ ਦੂਜੇ ਦਿਨ ਪਵਾਉਣੀ ਪੈਂਦੀ ਆ ਇਹ ਘੱਟੋ ਘੱਟ ਤੂੰ ਬਾਈ ਰੱਖ ਇਹਨੂੰ 5-7 ਮੰਗਾ ਕੇ ਰੱਖ ਇਹ ਅਤੇ ਜਦੋਂ ਟੁੱਟ ਗਈ ਫਿਰ ਅਸੀਂ ਤੇਰੇ ਕੋਲ ਹੀ ਆਉਣਾ ਵਾਪਸ ਠੀਕ ਆ ਅਤੇ ਰੰਗ ਕਾਲਾ ਹੀ ਮੰਗਾਈ ਨੀਲਾ ਨਾ ਮੰਗਾਈ ਹੁਣ ਇਹ ਤਾਂ ਨੀਲਾ ਸੀਗਾ ਰੰਗ ਬੱਬਾ ਲਾ ਕੇ ਦੇਖੋ ਟੇਪ ਹੀ ਲਾ ਕੇ ਆਹ ਕਾਲਾ ਕੀਤਾ ਇਹਨੂੰ ਕਿਉਂਕਿ ਟੇਪ ਦਾ ਆਪਾਂ ਹੁਣ ਮੋਟਰਸਾਈਕਲ ਕਰਾ ਹੀ ਦੇਣਾ ਸਾਰਾ ਅਤੇ ਵਿਨੇ ਨੇ ਆਪਾਂ ਨੂੰ ਲੋਕੇਸ਼ਨ ਭੇਜਤੀ ਆ ਜਿਹਦੇ ਤੋਂ ਟੇਪ ਕਰਾਉਣੀ ਆ ਅਤੇ ਆਪਾਂ ਉਹਦੇ ਕੋਲ ਜਾ ਕੇ ਬਚਦੇ ਹਾਂ ਹੁਣ ਸਿੱਧਾ ਮੋਟਰਸਾਈਕਲ ਧਵਾ ਕੇ ਟੇਪ ਟੂਪ ਕਰਾਈਏ ਹੋਰਨਾਂ ਦਾ ਕੰਮ ਕੱਲ੍ਹ ਨੂੰ ਪੱਕਾ ਪੱਕੀ ਗੱਲ ਆ 100% ਕੱਲ੍ਹ ਨੂੰ ਇਹ ਨਾ ਕਹੀ ਮੈਂ ਲੈ ਕੇ ਨਹੀਂ ਆਇਆ ਡਿਲੇ ਜੀ ਕੀ ਨਾਮ ਆ ਉਹ ਰਿਲੇ ਕੀ ਕਹਿੰਦੇ ਉਹਨੂੰ ਰਿਲੇ ਜੀ ਲੈ ਆਈ ਹੁਣ ਉਹ ਯਾਦ ਨਾ ਬਾਬੇ ਉਹਦੇ ਦੁਬਾਰਾ ਟਾਇਰ ਖੋਲ੍ਹਣਾ ਪੈ ਰਿਹਾ ਕਿਉਂਕਿ ਪੈਂਚਰ ਸੀਗਾ ਪੈਂਚਰ ਲਾਇਆ ਨਹੀਂ ਯਾਦ ਭੁੱਲ ਗਿਆ ਅਤੇ ਹੁਣ ਪੈਂਚਰ ਲਾਉਣ ਲੱਗੇ ਹਵਾ ਭਰ ਕੇ ਚੈੱਕ ਕੀਤਾ ਸੀ ਹਵਾ ਸਾਰੀ ਨਿਕਲ ਗਈ ਟਾਇਰ ਦੀ ਅਤੇ ਹੁਣ ਦੇਖੋ ਪੈਂਚਰ ਲੱਗਦਾ ਪਿਛਲੇ ਟਾਇਰ ਨੂੰ ਤਾਂ ਨਹੀਂ ਹੈਗਾ ਪੈਂਚਰ ਕੇ ਪਿੱਛੇ ਵੀ ਪੈਂਚਰ ਆ ਕਿੱਦਾਂ ਹੈ ਨਹੀਂ ਲਓ ਵੀ ਮਿੱਤਰੋ ਤੇ ਪੈਂਚਰ ਲੱਗ ਗਿਆ ਆ ਅਤੇ ਪੈਂਚਰ ਲਾ ਕੇ ਛੇਤੀ ਛੇਤੀ ਵਿਹਲੇ ਕਰੋ ਘੰਟਾ ਕਹਿ ਕੇ ਤੁਸੀਂ ਰਾਤ ਪਾਤੀ ਇੱਧਰ ਬਾਹਰ ਹੈ ਅਤੇ ਛੇਤੀ ਕਰ ਦਿਓ ਹਲੇ ਬੰਦੇ ਟੇਪ ਵਾਲੇ ਕੋਲ ਵੀ ਜਾਣਾ ਐਂ ਨਾ ਉਵੇਂ ਬਲੋਗ ਇੱਥੇ ਹੀ ਖਤਮ ਕਰਨਾ ਪੈ ਜਾਵੇ ਟੇਪਿੰਗ ਦਾ ਬਾਅਦ 'ਚੋਂ ਬਣਾਉਣਾ ਪੈ ਜਾਵੇ ਸਾਰਾ ਅਤੇ ਆਪਾਂ ਅੱਜ ਹੀ ਬਣਾਉਣਾ ਇਹ ਸਾਰਾ ਘੱਟੋ ਘੱਟ ਬਲੋਗ ਭਾਵਾਂ 50 ਮਿੰਟ ਦਾ ਬਣ ਜਾਵੇ ਪਾਉਣਾ ਅੱਜ ਹੀ ਆ ਠੀਕ ਹੈ ਜਾਨ ਕਿੱਲ ਕੁੱਲ ਚੈੱਕ ਕਰ ਲਿਓ ਕਿੱਲ ਨਾ ਹੋਵੇ ਕੋਈ ਹਾਂ ਜੀ ਰਾਓ ਸਾਹਿਬ ਪਹੁੰਚ ਗਏ ਆ ਕਹਿੰਦੇ ਦੇਖਣਾ ਧੂਮ ਧੂਮ ਧਵਾਣ ਹਾਂ ਹੁਣ ਇਹਦੀ ਆ ਗਈ ਵਾਰੀ ਧੋਣ ਦੀ ਰਾਓ ਸਾਹਿਬ ਨੂੰ ਤਾਂ ਚੱਕਿਆ ਕਿਉਂਕਿ ਰਾਓ ਸਾਹਿਬ ਕੋਲ ਪੇਂਟਰ ਬਹੁਤ ਆ ਕਹਿੰਦੇ ਅਰਬਨ ਆਰਟ ਵਾਲਿਆਂ ਕੋਲ ਜਾਣਾ ਪੈਣਾ ਨਾ ਕਿਤਾ ਪਤਾ ਲੱਗਾ ਉੱਪਰ ਨੰਬਰ ਆ ਲੋਕੇਸ਼ਨ ਆਈ ਆ ਤੂੰ ਨਾ ਹੋ ਗਈ ਹੈ ਇੱਥੋਂ ਹੀ ਤੁਹਾਨੂੰ ਕਹਿ ਦੇਣਾ ਪੈ ਤੂੰ ਕੋਈ ਨਹੀਂ ਲੈਣੇ ਹਾਂ ਪ੍ਰੋਮੋਸ਼ਨ ਸ਼ੁਰੂ ਕਰਤੀ ਤੇ ਗਰੰਟੀ ਚੱਕਾਂਗੇ ਨਾਲੇ ਵਲੌਗ ਚੱਲੂ 2-3 ਲੱਖ ਵਿਊ ਲਓ ਜੀ ਤੇ ਗੱਡੀ ਆਉਣ ਲੱਗੀ ਤੋ ਉਹ ਗੱਡੀ ਮੋਟਰਸਾਈਕਲ ਆ ਮੋਟਰਸਾਈਕਲ ਆਉਣ ਲੱਗਾ ਆ ਤੋ ਅਤੇ ਸਰਵਿਸ ਹੋ ਗਈ ਆ ਇਹਦੀ ਓਕੇ ਆ ਅਤੇ ਹੋਰਨਾਂ ਦਾ ਕੰਮ ਇਹਦਾ ਕੱਲ੍ਹ ਹੋਣਾ ਅੱਜ ਕੋਈ ਕੰਮ ਨਹੀਂ ਹੈਗਾ ਇਹਦਾ ਹੋਰਨਾਂ ਦਾ ਹੋਇਆ ਅਤੇ ਬਾਕੀ ਹੁਣ ਟੇਪਿੰਗ ਕਰਾਉਣ ਜਾਵਾਂਗੇ ਅਤੇ ਉੱਥੇ ਮਿਲਦੇ ਆ ਫਿਰ ਆਪਾਂ ਲਓ ਜੀ ਤੇ ਹੋ ਗਈ ਆਪਣੇ ਮੋਟਰਸਾਈਕਲ ਦੀ ਝਾਗੋ ਝੱਗ ਕਰਤਾ ਕੰਮ ਕਹਿੰਦੇ ਬਰਫ਼ ਪਾਤੀ ਮੋਟਰਸਾਈਕਲ 'ਤੇ ਅਤੇ ਇਸ ਤੋਂ ਬਾਅਦ ਸਫਾਈ ਹੋਈ ਨਹੀਂ ਐਨ ਚਮਕ ਗਿਆ ਬਾਬਾ ਲਿਸ਼ਕ ਪਿਸ਼ਕ ਹੋ ਗਿਆ ਅਤੇ ਇਸ ਤੋਂ ਬਾਅਦ ਆਪਾਂ ਫਿਰ ਚਲੀਏ ਹਾਂਜੀ ਭਾਈ ਇਹਨੂੰ ਕੀ ਬਣਾ ਲੱਗੇ ਤੁਸੀਂ ਟੇਪ ਨਹੀਂ ਇਹਨੂੰ ਟਾਰਜਨ ਬਣਾਉਣਾ ਆ ਇਹਨੂੰ ਇਹ ਪਾਣੀ 'ਚ ਡੁੱਬ ਗਿਆ ਸੀ ਇਹਨੂੰ ਵੀ ਕੱਢ ਕੇ ਲਿਆਂਦਾ ਮਸੀ ਆਹ ਜਿੱਦਾਂ ਦਾ ਕਲਰ ਇੱਦਾਂ ਦਾ ਕਰਨਾ ਨਾ
ਇਦਾਂ ਤਾਂ ਹੋਊਗਾ ਨਾ ਇਦਾਂ ਹੋਊਗਾ ਗ੍ਰੇ ਵਾਲਾ ਜੀ ਅੱਛਾ ਅੱਛਾ ਸਾਜੋ ਆਪਾਂ ਲਿਆਂਦਾ ਨਹੀਂ ਹਨਾ ਇਹੋ ਖਾ ਲਾ ਕੇ ਹੀ ਕਰ ਦਣੀ ਹੈ ਬਈ ਹਾਂ ਜੀ ਦੁਕਾਨ ਤੇ ਅੰਦਰ ਹੀ ਵਾੜ ਲਿਆ ਮੋਟਰਸਾਈਕਲ ਤੁਸੀਂ ਮੈਨੂੰ ਲੱਗਾ ਬਾਹਰ ਟੇਪਿੰਗ ਕਰੂਗੇ ਹਾਂ ਹਾਂ ਓਕੇ ਆ ਕੰਮ ਹਨਾ ਮੈਂ ਕਹਿ ਰਿਹਾ ਯਾਰ ਚੱਪੋ ਰੋ ਖਾ ਟੈਂਸ਼ਨ ਬਾਈ ਕੀ ਦਾ ਚਲਾਉਣਾ ਮੈਂ ਆ मैं दसना ही नहीं मोटरसाइकिल मेरा तेन बेचता लोग मित्रों हो गया काम शुरू घंटे डेढ़ घंटे का प्रोसेस हैगा भाई ये है भाई कितना का टाइम लगना इनू घंटे का काम है ये भी घंटा ही है भाई तेरी लाई है तो देख ला हुन ये मेरे मगर बह गया हुन मैं ओके काम नहीं का मनोरंजन तो होना चाहिए लोगों का हुन टेप थोड़ा तो खाना नहीं मैं पुराने दिन याद कराते पबजी की आवाज सुना के आ वेस्ट 1 मिनट इनू की चक्कर पे गया ओ थोड़ी सिस्टम वाले खराब थी ना अच्छा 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 ओ ये तो शुरू हो गया काम तो बाकी देख रहे हैं हम भाई की बनाऊंगा भाई ने जिम्मेवारी तो आप चक्की है ओके बना के दूंगा देखते हैं ਲੱਭਦੇ ਹੋਏ ਬਿਨੇ ਕਹਿੰਦਾ ਘਰੇ ਛੱਡਿਆ ਉਹ ਟਾਈਮ ਬਹੁਤ ਹੋ ਗਿਆ ਆ ਅਤੇ ਇੱਥੇ ਬਾਕੀ ਟਾਈਮ ਬਹੁਤ ਹੋ ਗਿਆ 3-4 ਘੰਟੇ ਇੱਥੇ ਹੀ ਲੱਗ ਗਏ ਆਪਾਂ ਨੂੰ ਆਹ ਚੈੱਕ ਕਰੋ ਸ਼ਕਲ ਚੈੱਕ ਕਰੋ ਹਾਂਜੀ ਸਹੇਲੀ ਡੀਕੀ ਜਾਂਦੀ ਆ ਅਤੇ ਯਾਰ ਹੁਣੀ ਇੱਥੇ ਇਹ ਨਹੀਂ ਮੈਂ ਕੱਟਣਾ ਨਹੀਂ ਨਹੀਂ ਲੈ ਹੁਣ ਮਜ਼ਾਕ ਵੀ ਨਹੀਂ ਕਰ ਸਕਦਾ ਬੰਦਾ ਤੇ ਨਾ ਹਾਂ ਵੇਟ ਵੇਟ ਹੀ ਅਤੇ ਬਸ ਬਾਈ ਥੋੜ੍ਹਾ ਬਹੁਤਾ ਰਹਿ ਗਿਆ ਕੰਮ ਅਤੇ ਟਾਪਾ ਹੋਈ ਜਾਂਦਾ ਪੇਂਟ ਪੇਂਟ घूमता फिरता पता ही नहीं आया कि नहीं आया बस आराम ना बैठा अपना नहीं पता लग रहा
ਮਿੱਤਰੋ ਤੇ ਮੋਟਰਸਾਈਕਲ ਦਾ ਕੰਮ ਕਰਾਤਾ ਡਨ ਆਪਾਂ ਤੇ ਪੂਰੀ ਕਹਿੰਦੇ ਧੁੱਕੀ ਬੰਦੀ ਆ ਬਾਈ ਉਹਨਾਂ ਨੇ ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ ਆਪਣੀ ਦੁਕਾਨ ਕਿੱਥੇ ਤੁਹਾਡੀ ਹੈ ਆਪਣੀ ਦੁਕਾਨ ਪੂਰਾ ਐਡਰੈਸ ਦੱਸੋ ਬਾਈ ਜੀ ਰਾਸਤਾ ਨਿਕਲੇ ਦੇ ਕੋਲ ਹੈ ਵੀਰੇ ਤੇ ਆ ਚੈੱਕ ਕਰੋ ਬਾਈ ਜੀ ਆ ਦੁਕਾਨ ਹੈ ਜੀ ਤੇ ਕਿਹੇ ਵੀਰ ਭਰਾ ਨੇ ਕੰਮ ਕਰਾਉਣਾ ਹੋਇਆ ਤਾਂ ਜ਼ਰੂਰ ਅਰਬਨ ਆਰਟ ਤੇ ਆਇਓ ਤੇ ਪਹੁੰਚਿਓ ਜ਼ਰੂਰ ਆ ਬਾਈ ਹੁਣੀ ਸਾਰੇ ਮਿਹਨਤ ਕਰਦੇ ਆ ਤੇ ਹਾਂਜੀ ਤੇ ਜ਼ਰੂਰ ਬਾਈ ਉਹਨਾਂ ਨੂੰ ਕੰਟੈਕਟ ਕਰਿਓ ਤੇ ਬਾਕੀ ਤੁਸੀਂ ਮੋਟਰਸਾਈਕਲ ਚੈੱਕ ਕਰ ਲਓ ਚੱਕੋ ਪਰੌਂਠਾ ਲਿਖਾ ਦੇਣਾ ਸੀ ਨਾ ਮੈਂ ਤੂੰ ਹਾਂ ਠੀਕ ਹੈ ਬਾਈ ਚੰਗਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਓਕੇ ਬਾਈ ਜੀ ਓਕੇ ਜੀ ਟਾਈਮ ਪਾਸ ਵਧੀਆ ਕੀਤਾ ਤੁਸੀਂ ਨਾਲੇ ਓਕੇ ਜਾਨ ਓਕੇ ਜਾਨ ਓਕੇ ਜੀ ਓਕੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਠੀਕ ਹੈ ਭਾਜੀ ਓਕੇ ਜੀ ਤੁਹਾਡਾ ਸਾਹਮਣੇ ਲਾਉਣਾ ਜ਼ਰੂਰੀ ਹੈ ਲਾਓ ਜੀ ਮਿੱਤਰੋ ਡਨ ਹੋ ਗਿਆ ਕੰਮ ਹਾਂਜੀ ਮਿੱਤਰੋ ਮੈਂ ਪੁੱਜ ਗਿਆ ਘਰੇ ਅਤੇ ਤੁਹਾਨੂੰ ਇੱਕ ਵਾਰ ਮੋਟਰਸਾਈਕਲ ਦੀ ਸਾਰੀ ਲੁੱਕ ਚੈੱਕ ਕਰਾ ਦੇਵਾਂ ਅਤੇ ਸ਼ੀਨੂ ਜੀ ਚੈੱਕ ਕਰੋ ਮੋਟਰਸਾਈਕਲ ਅਤੇ ਦੱਸੋ ਕਿਵੇਂ ਦਾ ਲੱਗਾ ਓਕੇ ਹੋ ਗਿਆ ਨਾ ਲੱਗ ਰਿਹਾ ਕਿਤੇ ਸਾਡਾ ਮੋਟਰਸਾਈਕਲ ਹੈ ਨਹੀਂ ਨਾ ਅਤੇ ਆਪਾਂ 3-4 ਦਿਨ ਤੱਕ ਫਿਰ ਇਹਨੂੰ ਚੇਂਜ ਕਰਾਉਣਾ ਆ ਅਤੇ ਥੋੜ੍ਹੇ ਬਹੁਤੇ ਕੰਮ ਕਰਾਉਣੇ ਆ ਅਤੇ ਪਹਿਲਾਂ ਇੱਕ ਵਾਰ ਮੈਂ ਸਭ ਨੂੰ ਮੋਟਰਸਾਈਕਲ ਦਿਖਾ ਦੇਵਾਂ ਚੈੱਕ ਕਰੋ ਤੁਸੀਂ ਗੌਰ ਨਾਲ ਅੱਖਾਂ ਚੈੱਕ ਕਰੋ ਮੋਟਰਸਾਈਕਲ ਸਪਲੈਂਡਰ ਦੀਆਂ ਅੱਖ ਕਿਆ ਬਾਤ ਆ ਅਤੇ ਇਹ ਵੀ ਦੇਖਣ ਆਇਆ ਮੋਟਰਸਾਈਕਲ ਸ਼ੀਨੂੰ ਬਹੁਤ ਗਾਲਾਂ ਕੱਢਦੀ ਸੀ ਕਿ ਤੂੰ ਮੋਟਰਸਾਈਕਲ ਨੂੰ ਨਾਥ ਕੀਤਾ ਹੋਇਆ ਕਿ ਉਹਦਾ ਕੁਛ ਕਰਾ ਅਤੇ ਅੱਜ ਮੈਂ ਦੇਖੋ ਤੁਸੀਂ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਮੋਟਰਸਾਈਕਲ ਦੀ ਕੀ ਚੀਜ਼ ਪਵਾਈ ਆ ਇਹ ਕੀ ਕਿਰਾਇਆ ਕਿੱਥੋਂ ਕਿੱਥੋਂ ਕਰਾਇਆ ਕਿੱਦਾਂ ਕਿੱਦਾਂ ਕਰਾਇਆ ਇਹ ਇੱਦਾਂ ਆ ਇੱਕ ਤਾਂ ਆਪਾਂ ਸਾਰੀ ਟੇਪਿੰਗ ਕਰਾਈ ਆ ਠੀਕ ਹੈ ਇਹਦੀ ਹੋਰਨ ਸਾਫ਼ ਕਰਾਇਆ ਹੋਰਨ ਉਹ ਕਹਿੰਦੇ ਕਿ 3-4 ਦਿਨ ਤੱਕ ਸੈੱਟ ਕਰਾਂਗੇ ਜਾਂ ਕੱਲ੍ਹ ਆ ਕੇ ਕਰਾ ਲਿਓ ਉਹ ਰਿਲੇਜ ਹੀ ਪੈਣੀ ਆ ਉਹ ਮਿਲੀ ਨਹੀਂ ਮੈਨੂੰ ਕਿਤੋਂ ਅਤੇ ਬਾਕੀ ਅੱਖਾਂ ਪਵਾਈਆਂ ਟੇਪ ਕਰਾਈ ਆ ਅਤੇ ਇੱਕ ਸਟਿੱਕਰ ਆਵਲਾ ਜਿਹੜਾ ਉਹ ਬਣਵਾਇਆ ਆ ਮੈਂ ਇਹ ਮੇਰੀ ਜਿੱਦਾਂ ਦਾ ਬਾਂਹ ਦੇ ਟੈਟੂ ਆ ਸੇਮ ਉੱਦਾਂ ਹੀ ਬਣਵਾਤਾ ਚੱਕ ਜਿੱਦਾਂ ਮੇਰੀ ਬਾਂਹ ਦੇ ਟੈਟੂ ਆ ਨਾ ਤੈਨੂੰ ਇਹ ਚੱਕਣਾ ਹੀ ਨਹੀਂ ਚੱਕ ਹੀ ਨਹੀਂ ਆਉਣਾ ਤੇਰੇ ਤੋਂ ਇਹ ਜਾਣ ਹੀ ਹੈ ਨਹੀਂ ਕੁੜੀ ਤੇਰੇ 'ਚ ਲੈ ਲੈ ਆਹ ਚੈੱਕ ਕਰੋ ਚੈੱਕ ਕਰ ਸਕਦੇ ਤੁਸੀਂ ਸੇਮ ਟੈਟੂ ਬਣਵਾਇਆ ਆ ਠੀਕ ਆ ਅਤੇ ਬਾਕੀ ਚੈਨ ਕਵਰ ਪਿਆ ਆ ਜੇ ਤੁਸੀਂ ਵੀ ਇੱਦਾਂ ਦੀ ਮੋਟੀਫਿਕੇਸ਼ਨ ਚਾਹੁੰਦੇ ਆ ਤਾਂ ਮੈਂ ਇੰਸਟਾਗ੍ਰਾਮ 'ਤੇ ਇਹਨਾਂ ਦੀ ਆਈ ਡੀ ਮੈਨਸ਼ਨ ਕੀਤੀ ਹੋਈ ਆ ਕੱਲ੍ਹ ਸਾਰਾ ਦਿਨ ਆਈ ਡੀ ਮੈਨਸ਼ਨ ਕਰਨੀ ਆ ਮੈਂ ਜਿਸ ਮਤਲਬ ਕਿ ਜੇ ਅੱਜ ਵਲੋਗ ਪਾਇਆ ਅੱਜ ਸਾਰਾ ਦਿਨ ਇਹਨਾਂ ਦੀ ਆਈ ਡੀ ਮੈਨਸ਼ਨ ਦੇਣੀ ਆ ਅਤੇ ਜਾ ਕੇ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਮੈਸੇਜ ਕਰ ਸਕਦੇ ਹੋ ਕਦੇ ਇਹਨਾਂ ਨੂੰ ਜਾ ਕੇ ਅਤੇ ਤੁਹਾਨੂੰ ਆਪਣਾ ਐਡਰੈਸ ਦੇ ਦੇਣਗੇ ਤੁਸੀਂ ਆਪਣੀ ਮਨ ਪਸੰਦ ਮਰਜ਼ੀ ਦਾ ਜਿੱਦਾਂ ਦਾ ਕਹੋਗੇ ਉੱਦਾਂ ਦਾ ਮੋਟਰਸਾਈਕਲ ਤਿਆਰ ਕਰ ਦੇਣਗੇ ਅਤੇ ਮੈਂ ਕਹਿੰਦਾ ਸਫਾਈ ਹੱਥਾਂ 'ਚ ਪੂਰੀ ਆ ਤੁਸੀਂ ਚੈੱਕ ਕਰ ਲਓ ਇੱਕ ਵਾਰ ਅਤੇ ਕਿਤੋਂ ਵੀ ਬਾਕੀ ਆ ਜਿੱਥੋਂ ਜਿੱਥੋਂ ਪੇਂਟ ਉਤਰਿਆ ਸੀ ਮਤਲਬ ਜੰਗਾਲ ਲੱਗਿਆ ਸੀ ਸਾਰੀ ਸਪਰੇਅ ਉਹਨਾਂ ਨੇ ਮਾਰੀ ਆ ਮੁੰਡਿਆਂ ਨੇ ਅਤੇ ਘੈਂਟ ਕੰਮ ਕੀਤਾ ਆ ਲੱਗ ਰਿਹਾ ਨਾ ਘੈਂਟ ਕੰਮ ਓਕੇ ਰਿਪੋਰਟ ਆ ਨਾ ਹੈ ਨਾ ਕੋਈ ਕਮੀ ਪੇਸ਼ੀ ਲੱਗ ਰਹੀ ਹੋਵੇ ਥੋੜ੍ਹੇ ਬਹੁਤੇ ਕੰਮ ਹੈਗੇ ਆ ਉਹ ਮੈਂ ਜਾ ਕੇ ਆਪ ਹੀ ਕਰਾ ਲੈਣੇ ਆ ਜਿੱਦਾਂ ਕਿ ਹੁਣ ਖਾਲੀ ਖਾਲੀ ਇੱਥੇ ਕੁਛ ਲਿਖਾਉਣਾ ਸੀਗਾ ਅਤੇ ਟਾਈਮ ਬਹੁਤ ਹੋ ਗਿਆ ਸੀ 1:30-2 ਵੱਜ ਗਿਆ ਸੀ ਰਾਤ ਦੇ ਤਾਂ ਕਰਕੇ ਕੰਮ ਨਹੀਂ ਸਹੀ ਆ ਤਾਂ ਕਰਕੇ ਕੰਮ ਕਰਾਇਆ ਨਹੀਂ ਹੈਗਾ ਥੋੜ੍ਹਾ ਬਹੁਤਾ ਜਿਹੜਾ ਰਹਿ ਗਿਆ ਸੀ ਪਰ ਜਿੰਨਾ ਕੁ ਹੋਇਆ ਵਧੀਆ ਕੰਮ ਹੋਇਆ ਆ ਅਤੇ ਬਾਕੀ ਬਲੌਗ ਵਧੀਆ ਲੱਗਿਆ ਲਾਈਕ ਕਮੈਂਟ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਓਹੋ ਇੱਕ ਕੰਮ ਹੋਰ ਖਰਾਬ ਹੋ ਗਿਆ ਸ਼ੀਨੂੰ ਨੇ ਹੁਣੀ ਬਹਿ ਕੇ ਦੇਖਿਆ ਆ ਕਿ ਅੱਜ ਹੀ ਆਹ ਚੀਜ਼ ਪਾਈ ਸੀ ਆਹ ਤੁਹਾਨੂੰ ਮੈਂ ਪਹਿਲਾਂ ਵੀ ਬਲੌਗ 'ਚ ਦੱਸਿਆ ਟੁੱਟ ਜਾਂਦੀ ਆ ਆਹ ਚੈੱਕ ਕਰੋ ਇੱਥੋਂ ਕਰੈਕ ਹੋ ਗਈ ਫਿਰ ਟੁੱਟ ਗਈ ਪਰ ਕੋਈ ਚੱਕਰ ਨਹੀਂ ਹੁਣ ਕੱਲ੍ਹ ਤੋਂ ਮੈਂ ਇਕੱਲੇ ਨੇ ਚਲਾਉਣੀ ਹੈ ਜਿੰਨੀ ਕੁ ਹੈਗੀ ਆ ਠੀਕ ਆ ਬਾਕੀ ਦੁਬਾਰਾ ਜਦੋਂ ਟੇਪਿੰਗ ਕਰਾਵਾਂਗੇ 5-7 ਦਿਨ ਬਾਅਦ ਜਦੋਂ ਵੀ ਕਰਾਵਾਂਗੇ ਫਿਰ ਦੁਬਾਰਾ ਇੱਕ ਵਟਾ ਆਪਾਂ ਪਿਛਲਾ ਨਵਾਂ ਪਵਾ ਲਾਂਗੇ
ਤੇ ਉਦੋਂ ਮੈਂ ਇਕੱਲਾ ਜਾ ਕੇ ਪਾਉਂਗਾ ਤੇ ਬਾਕੀ ਵਲੌਗ ਵਧੀਆ ਲੱਗਿਆ ਤੇ ਲਾਈਕ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਕੀ ਹੁਣ ਤੁਸੀਂ ਪੂਰਾ ਮੋਟਰਸਾਈਕਲ ਦੇਖੋ ਇੱਕ ਵਾਰ।